ਤੁਸੀਂ ਦੇਖ ਰਹੇ ਹੋ ਸਾਂਝ ਟੀਵੀ ਨਿਊਜ਼ ਪੋਰਟਲ। 2019 ਦੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ 3 ਜਨਵਰੀ ਨੂੰ ਪੰਜਾਬ ਦੇ ਗੁਰਦਾਸਪੁਰ ਵਿਖੇ ਰੈਲੀ ਕਰਵਾਉਣ ਜਾ ਰਹੇ ਹਨ। ਰੈਲੀ ਦੇ ਸੰਬੰਧ ਵਿੱਚ ਫਗਵਾੜਾ ਵਿਧਾਇਕ ਸੋਮ ਪ੍ਰਕਾਸ਼ ਕੈਂਤ ਨੇ ਅੱਜ ਬੀਜੇਪੀ ਲੀਡਰਾਂ ਨਾਲ ਨਗਰ ਨਿਗਮ ਫਗਵਾੜਾ ਵਿਖੇ ਬੈਠਕ ਕੀਤੀ। ਬੈਠਕ ਵਿੱਚ ਫਗਵਾੜਾ ਦੇ ਕੌਂਸਲਰ ਅਤੇ ਵਰਕਰ ਭਾਰੀ ਗਿਣਤੀ ਵਿੱਚ ਪਹੁੰਚੇ। ਵਿਧਾਇਕ ਸੋਮ ਪ੍ਰਕਾਸ਼ ਨੇ ਕਿਹਾ ਕਿ ਗੁਰਦਾਸਪੁਰ ਰੈਲੀ ਨੂੰ ਲੈ ਕੇ ਵਰਕਰਾਂ ਵਿੱਚ ਭਾਰੀ ਉਤਸ਼ਾਹ ਹੈ ਅਤੇ ਉਹ ਫਗਵਾੜਾ ਤੋਂ 100 ਬੱਸਾਂ ਦਾ ਕਾਫਲਾ ਲੈ ਕੇ ਰਵਾਨਾ ਹੋਣਗੇ। ਉਹਨਾਂ ਕਿਹਾ ਕਿ ਰੈਲੀ ਸੰਬੰਧੀ ਬੱਸਾਂ 3 ਜਨਵਰੀ ਸਵੇਰੇ 10 ਵਜੇ ਹੁਸ਼ਿਆਰਪੁਰ ਰੋਡ ਤੋਂ ਰਵਾਨਾ ਹੋਣਗੀਆਂ। 3 ਜਨਵਰੀ ਨੂੰ ਗੁਰਦਾਸਪੁਰ ਵਿਖੇ ਔਰ ਸਾਰੇ ਜ਼ਿਲ੍ਹਿਆਂ ਤੋਂ ਹੁੰਮ ਹਵਾ ਕੇ ਲੋਕ ਉੱਥੇ ਪਹੁੰਚ ਰਹੇ ਨੇ। ਅੱਜ ਫਗਵਾੜੇ ਵਿਖੇ ਅਸੀਂ ਇਸ ਮੀਟਿੰਗ ਦੇ ਸੰਬੰਧੀ ਮੀਟਿੰਗ ਕੀਤੀ ਹੈ। 100 ਬੱਸਾਂ ਦਾ ਕਾਫਲਾ ਇੱਥੋਂ ਜਾਏਗਾ ਔਰ ਇਸ ਦੇ ਨਾਲ ਹੀ ਆਪਣੇ ਆਪਣੀਆਂ ਗੱਡੀਆਂ ਵੱਖਰੇ ਤੌਰ 'ਤੇ ਲੈ ਕੇ ਜਾਣਗੇ। ਸਾਰੇ ਕਾਰਿਆਕਰਤਾ, ਸਾਰੇ ਅਧਿਕਾਰੀ, ਸਾਰੇ ਹੁੰਮ ਹਵਾ ਕੇ ਇੱਥੇ ਪਹੁੰਚੇ ਨੇ ਔਰ ਬਹੁਤ ਉਤਸ਼ਾਹ ਹੈ ਸਾਰਿਆਂ ਵਿੱਚ। ਅਗਲੀ ਵਾਰ ਫਿਰ ਦੂਜੀ ਵਾਰ ਜਿਹੜੀ ਪ੍ਰਧਾਨ ਮੰਤਰੀ ਨੂੰ ਅਸੀਂ ਨਰਿੰਦਰ ਭਾਈ ਮੋਦੀ ਨੂੰ ਬੁਲਾਉਣਾ ਔਰ ਦੇਸ਼ ਵਿੱਚ ਐਨਡੀਏ ਦੀ ਸਰਕਾਰ ਬਣਾਉਣੀ ਆ, ਇਹਦਾ ਅਸੀਂ ਸੰਕਲਪ ਵੀ ਲਿਆ ਔਰ ਸਾਰਿਆਂ ਨੇ ਬਹੁਤ ਚਾਅ ਲਿਆ ਹੁਣ ਆ ਕੇ ਗੁਰਦਾਸਪੁਰ 'ਚ ਜਾਣ ਦਾ। ਸਾਰਿਆਂ ਨੇ ਵਾਅਦਾ ਕੀਤਾ ਔਰ ਸਾਰੇ ਹੁਮੋਂ ਆ ਕੇ ਪਹੁੰਚਣ ਦੇ। ਚੱਲਣੀ ਕਿੱਥੋਂ ਇਹ ਰੈਲੀ? ਅੱਜ ਬਹੁਤ ਵੱਡੀ ਮੰਡੀ ਤੋਂ ਚੱਲਾਂਗੇ ਔਰ ਅਸੀਂ ਵੱਖਰੇ ਤੌਰ 'ਤੇ ਹੋਰ ਮੀਟਿੰਗਾਂ ਕਰਨੀਆਂ। ਸਵੇਰੇ ਚੱਲ ਕੇ ਇੱਥੋਂ 10 ਵਜੇ ਅਸੀਂ ਚੱਲਣਾ ਔਰ ਉੱਥੇ ਪਹੁੰਚ ਕੇ ਮੋਦੀ ਸਾਹਿਬ ਦੇ ਵਿਚਾਰ ਸੁਣਨੇ। ਫਗਵਾੜਾ ਤੋਂ ਮਨੀਸ਼ ਚੱਡਾ ਦੀ ਰਿਪੋਰਟ। ਤੁਸੀਂ ਦੇਖ ਰਹੇ ਹੋ ਸਾਂਝ ਟੀਵੀ ਨਿਊਜ਼ ਪੋਰਟਲ।